ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਨਾਰਥ ਅਮਰੀਕਾ ਨਿਊਜ਼ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗੁਰਿੰਦਰ ਸਿੰਘ। ਖਬਰਾਂ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਅਮਰੀਕਾ ਦੇ ਓਹਾਈਓ ਸੂਬੇ ਦੇ ਸ਼ਹਿਰ ਡੇਟਨ ਦੀਆਂ ਸਿੱਖ ਸੰਗਤਾਂ ਨੇ ਸਫਰ-ਏ-ਸ਼ਹਾਦਤ ਨੂੰ ਯਾਦ ਕਰਦਿਆਂ ਕੀਤੇ ਗੁਰਬਾਣੀ ਦੇ ਜਾਪ। ਨਾਲ ਹੀ ਇਸ ਮੌਕੇ ਸ੍ਰੀ ਅਖੰਡ ਪਾਠ ਸਾਹਿਬ ਦੇ ਵੀ ਪਾਏ ਗਏ ਭੋਗ। ਅਮਰੀਕਾ ਨੇ ਲਾਲ ਸਾਗਰ ਦੇ ਵਿੱਚ ਹੂਤੀ ਬਾਗੀਆਂ ਵੱਲੋਂ ਦਾਗੇ ਗਏ ਡਰੋਨ ਅਤੇ ਮਿਜ਼ਾਈਲਾਂ ਨੂੰ ਕੀਤਾ ਤਬਾਹ। ਪੈਂਟਾਗਨ ਨੇ ਦਿੱਤੀ ਜਾਣਕਾਰੀ। ਕੈਲੀਫੋਰਨੀਆ ਦੇ ਵਿੱਚ ਮਹਿੰਗਾਈ ਵਧਣ ਕਰਕੇ ਸਰਕਾਰ ਵੱਲੋਂ ਕਾਮਿਆਂ ਦੀ ਤਨਖਾਹਾਂ ਵਿੱਚ ਕੀਤਾ ਗਿਆ ਵਾਧਾ। ਗਵਰਨਰ ਕੈਥੀ ਹੋਚੁਲ ਵੱਲੋਂ ਇਸ ਸੰਬੰਧੀ ਦਿੱਤੀ ਗਈ ਹੈ ਜਾਣਕਾਰੀ। ਬਰੈਂਪਟਨ ਦੇ ਵਿੱਚ ਸੇਵਾ ਕਿਚਨ ਦੇ ਵੱਲੋਂ ਗਰੀਬ ਲੋਕਾਂ ਦੀ ਕੀਤੀ ਜਾ ਰਹੀ ਹੈ ਮਦਦ। ਵਲੰਟੀਅਰਾਂ ਦੇ ਵੱਲੋਂ ਗਰੀਬ ਲੋਕਾਂ ਨੂੰ ਕੱਪੜੇ ਅਤੇ ਭੋਜਨ ਦੇ ਕੇ ਨਿਭਾਈ ਜਾ ਰਹੀ ਹੈ ਸੇਵਾ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਅਮਰੀਕਾ ਦੇ ਓਹਾਈਓ ਸੂਬੇ ਦੇ ਸ਼ਹਿਰ ਡੇਟਨ ਦੀਆਂ ਸਿੱਖ ਸੰਗਤਾਂ ਵੱਲੋਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਸਮੇਤ ਅਨੰਦਪੁਰ ਦਾ ਕਿਲਾ ਛੱਡਣ ਤੋਂ ਲੈ ਕੇ ਪਰਿਵਾਰ ਵਿਛੋੜਾ, ਚਮਕੌਰ ਦੀ ਜੰਗ ਦੇ ਵਿੱਚ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ, ਗੁਰੂ ਸਾਹਿਬ ਦੇ ਇਕੱਲਿਆਂ ਮਾਛੀਵਾੜੇ ਦੇ ਜੰਗਲਾਂ ਵਿੱਚ ਰਾਤਾਂ ਗੁਜ਼ਾਰਨੀਆਂ, ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਜੀ ਦੀ ਗ੍ਰਿਫਤਾਰੀ ਤੋਂ ਸਰਹੰਦ ਸ਼ਹਿਰ ਦੇ ਵਿੱਚ ਸ਼ਹਾਦਤ ਤੱਕ ਦੇ ਇਤਿਹਾਸ ਨੂੰ ਯਾਦ ਕਰਦਿਆਂ ਗੁਰਦੁਆਰਾ ਸਿੱਖ ਸੁਸਾਇਟੀ ਡੇਟਨ ਵਿਖੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਅਖੰਡ ਪਾਠ ਪ੍ਰਕਾਸ਼ ਕੀਤੇ ਗਏ ਅਤੇ ਪਾਠਾਂ ਦੀ ਸਮਾਪਤੀ ਉਪਰੰਤ ਬੱਚਿਆਂ ਨੇ ਕੀਰਤਨ ਦੀ ਸੇਵਾ ਨਿਭਾਈ। ਸਫਰੇ ਸ਼ਹਾਦਤ ਦੀ ਦਾਸਤਾਨ ਸੁਣਦਿਆਂ ਸੰਗਤ ਦੇ ਮਨ ਵਿੱਚ ਵਿਰਾਗ ਭਰ ਆਇਆ ਅਤੇ ਦੀਵਾਨ ਹਾਲ ਦੇ ਵਿੱਚ ਖਾਮੋਸ਼ੀ ਛਾਈ ਰਹੀ। ਅਖੰਡ ਪਾਠ ਦੌਰਾਨ 3 ਦਿਨ ਸੰਗਤਾਂ ਦੀ ਆਵਾਜਾਈ ਗੁਰਦੁਆਰਾ ਵਿਖੇ ਨਿਰੰਤਰ ਜਾਰੀ ਰਹੀ ਅਤੇ ਸ਼ਹੀਦੀ ਦਿਹਾੜਿਆਂ ਨੂੰ ਮੁੱਖ ਰੱਖਦਿਆਂ ਸੰਗਤਾਂ ਦੇ ਲਈ ਮਿਸੇ ਲੰਗਰਾਂ ਦੇ ਪ੍ਰਵਾਹ ਚਲਾਏ ਗਏ। ਨਿਊਯਾਰਕ ਦੇ ਮੇਅਰ ਐਰਿਕ ਐਡਮਜ਼ ਨੇ ਚੇਤਾਵਨੀ ਦਿੱਤੀ ਹੈ ਕਿ ਪ੍ਰਵਾਸੀ ਸੰਕਟ ਨਿਊਯਾਰਕ ਸਿਟੀ ਨੂੰ ਨਸ਼ਟ ਕਰ ਦੇਵੇਗਾ। ਐਡਮਜ਼ ਨੇ ਕਿਹਾ ਹੈ ਕਿ ਹਰ ਰੋਜ਼ ਕਈ ਲੋਕ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਵਿੱਚ ਦਾਖਲ ਹੋ ਰਹੇ ਨੇ, ਜਿਸ ਕਾਰਨ ਪ੍ਰਵਾਸੀ ਸੰਕਟ ਵਧ ਰਿਹਾ ਹੈ। ਮੇਅਰ ਨੇ ਕਿਹਾ ਹੈ ਕਿ ਨਿਊਯਾਰਕ ਦੇ ਮੇਅਰ ਹੋਣ ਦੇ ਨਾਤੇ ਮੈਨੂੰ ਉਹਨਾਂ ਪਰਿਵਾਰਾਂ ਨੂੰ ਸੇਵਾਵਾਂ ਪ੍ਰਦਾਨ ਕਰਨੀਆਂ ਪੈਣਗੀਆਂ ਜੋ ਇੱਥੇ ਰਹਿੰਦੇ ਨੇ, ਪਰ ਮੌਜੂਦਾ ਪ੍ਰਵਾਸੀ ਸੰਕਟ ਨਿਊਯਾਰਕ ਸਿਟੀ ਨੂੰ ਨਸ਼ਟ ਕਰ ਰਿਹਾ ਹੈ। ਦੱਸ ਦਈਏ ਕਿ ਇੱਕ ਦਹਾਕੇ ਪਹਿਲਾਂ 1500 ਤੋਂ ਵੱਧ ਗੈਰ ਕਾਨੂੰਨੀ ਪ੍ਰਵਾਸੀ ਭਾਰਤੀਆਂ ਨੂੰ ਅਮਰੀਕੀ ਸਰਹੱਦੀ ਅਧਿਕਾਰੀਆਂ ਨੇ ਰੋਕਿਆ ਸੀ। ਅਗਲੇ ਸਾਲਾਂ ਵਿੱਚ ਇਹ ਗਿਣਤੀ ਦੇ ਵਿੱਚ ਮਾਮੂਲੀ ਵਾਧਾ ਹੋਇਆ, ਪਰ 2019 ਤੱਕ ਇਹ ਅੰਕੜਾ 10,000 ਦੇ ਅੰਕ ਤੋਂ ਹੇਠਾਂ ਹੀ ਰਿਹਾ। ਪਰ 2020 ਤੋਂ ਬਾਅਦ ਗੈਰ ਕਾਨੂੰਨੀ ਢੰਗ ਨਾਲ ਸਰਹੱਦ ਪਾਰ ਕਰਨ ਦੀ ਕੋਸ਼ਿਸ਼ ਕਰਨ ਵਾਲਿਆਂ ਦੀ ਗਿਣਤੀ ਵਿੱਚ ਵੱਡਾ ਵਾਧਾ ਹੋਇਆ ਅਤੇ 2023 ਦੇ ਵਿੱਚ ਇਹ ਅੰਕੜਾ 96,917 ਤੱਕ ਪਹੁੰਚ ਗਿਆ ਹੈ। Governor Abbott has made it clear he wants to destabilize cities and sending thousands of migrants and asylum seekers here to the city. We have to address, I have to navigate this city out of it. The bottom line is I'm the mayor and it's my obligation and responsibility to find the solutions, even if we're not getting the help that we deserve from Washington, D.C. And we need more help from our partners in Albany as well as they go into this legislative session. We're up for the task. And, you know, GSD is not just 3 letters, it's what we do. And we got stuff done in 2022, 2023. I'm looking forward to 2024 as we continue to press forward. Yeah, great question. And one of them is what we did, what we pushed hard on, the Bruckner Project. When you do an analysis and you look at the Bruckner Project and where it was located, you had a large number of people who were saying no affordable housing there, and some of them were extremely hostile. But they had little or no affordable housing throughout the years. And there are many areas. I can look at Manhattan. There are parts of Manhattan that I think is ripe for affordable housing to be built. If you take a look on going from 11th Avenue, going all the way over to Park Avenue, you know, and going, in our central business district, there's a great opportunity to reconvert office space. We have 138 square feet of office space that's vacant. That's prime real estate, close to hospitals, close to transportation, close to food, close to employment. It's a real win. We did it in September 11th when we changed Wall Street area.
We made it into a live, work community. That is what people are looking for right now. And, I think that what Deputy Mayor Maria Torres Springer is going to do is do an analysis of where we don't have affordable housing. What I find fascinating, I see people demonstrating about we need more housing, and then they demonstrate that don't build it on my block. ਅਮਰੀਕਾ ਦੇ ਕੋਲੋਰਾਡੋ ਵਿੱਚ ਇਨੇ ਦਿਨੀ ਵੈਨਜ਼ੂਏਲਾ ਤੋਂ ਵੱਡੀ ਗਿਣਤੀ ਵਿੱਚ ਸ਼ਰਨਾਰਥੀ ਪਹੁੰਚ ਰਹੇ ਨੇ ਅਤੇ ਇਹਨਾਂ ਸ਼ਰਨਾਰਥੀਆਂ ਨੂੰ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਹਨਾਂ ਸ਼ਰਨਾਰਥੀਆਂ ਕੋਲ ਨਾ ਤਾਂ ਰਹਿਣ ਲਈ ਘਰ ਹੈ ਤੇ ਨਾ ਹੀ ਖਾਣ ਪੀਣ ਲਈ ਕੁਝ, ਜਿਸ ਦੇ ਚੱਲਦਿਆਂ ਹੁਣ ਇਹਨਾਂ ਸ਼ਰਨਾਰਥੀਆਂ ਦੀ ਮਦਦ ਲਈ ਕੋਲੋਰਾਡੋ ਸਿੰਘ ਸਭਾ ਅੱਗੇ ਆਈ ਹੈ ਅਤੇ ਇਹਨਾਂ ਸ਼ਰਨਾਰਥੀਆਂ ਦੇ ਲਈ ਲੰਗਰ ਅਤੇ ਰਹਿਣ ਦਾ ਪ੍ਰਬੰਧ ਕੀਤਾ ਜਾ ਰਿਹਾ ਹੈ। ਗੁਰੂ ਪਿਆਰਿਓ, ਅੱਜ ਦੀ ਸੇਵਾ ਜਿਹੜੀ ਆ ਮੀਨਾਸ ਰੈਸਟੋਰੈਂਟ ਵੱਲੋਂ ਹੋ ਰਹੀ ਆ। ਇਹ ਤੁਹਾਨੂੰ ਜਿਵੇਂ ਕਿ ਪਤਾ, ਕੱਲ ਵੀ ਵੀਡੀਓ ਪਾਈ ਸੀਗੀ ਆਪਾਂ, ਜਿਹੜੇ ਕੋਲੰਬੀਆ ਤੋਂ ਰਿਫਿਊਜੀ ਆਏ ਨੇ ਉਹਨਾਂ ਲਈ ਲੰਗਰ ਤਿਆਰ ਕਰਕੇ ਐਵਰੀਥਿੰਗ ਆ ਰਿਹਾ। ਵੱਧ ਤੋਂ ਵੱਧ ਸੰਗਤਾਂ ਵੱਧ ਚੜ ਕੇ ਹਿੱਸਾ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਆਪਾਂ ਖੜੇ ਆ ਜੀ, ਜਿੱਥੇ ਕੋਲੰਬੀਆ ਦੀ ਇੱਕ ਸਟੇਟ ਵੈਨਜ਼ੂਏਲਾ ਦੇ ਰਿਫਿਊਜੀ ਆਏ ਆ, ਜਿਨ੍ਹਾਂ ਨੂੰ ਫੂਡ ਦੀ ਲੋੜ ਆ, ਸ਼ੈਲਟਰ ਦੀ ਲੋੜ ਆ। ਕੋਲੋਰਾਡੋ ਸਿੰਘ ਸਭਾ ਦੀ ਕਮੇਟੀ ਵੱਲੋਂ ਬਹੁਤ ਸੋਹਣਾ ਉਪਰਾਲਾ ਕੀਤਾ ਗਿਆ। ਅੱਜ ਇਹਨਾਂ ਲਈ ਸਾਰਿਆਂ ਲਈ ਗੁਰੂ ਘਰ ਦੇ ਵਿੱਚ ਲੰਗਰ ਪਕਾ ਕੇ ਤੇ ਆਪਾਂ ਇੱਥੇ ਦੇਣ ਪਹੁੰਚੇ ਆ, ਲੰਗਰ ਛਕਾ ਰਹੇ ਆ। ਅਮਰੀਕਾ ਨੇ ਲਾਲ ਸਾਗਰ ਦੇ ਵਿੱਚ ਹੂਤੀ ਬਾਗੀਆਂ ਵੱਲੋਂ ਦਾਗੇ ਗਏ ਡਰੋਨ ਅਤੇ ਮਿਜ਼ਾਈਲਾਂ ਨੂੰ ਤਬਾਹ ਕਰ ਦਿੱਤਾ ਹੈ। ਪੈਂਟਾਗਨ ਨੇ ਇਹ ਜਾਣਕਾਰੀ ਦਿੱਤੀ ਹੈ ਅਤੇ ਦੱਸਿਆ ਹੈ ਕਿ ਹੂਤੀ ਬਾਗੀਆਂ ਨੇ ਮੰਗਲਵਾਰ ਨੂੰ ਅਮਰੀਕੀ ਫੌਜੀ ਬਲਾਂ ਉੱਤੇ ਹਮਲਾ ਕੀਤਾ ਸੀ, ਜਿਸ ਦੇ ਵਿੱਚ 3 ਫੌਜੀ ਜ਼ਖਮੀ ਹੋਏ ਸਨ। ਅਮਰੀਕੀ ਬਲਾਂ ਨੇ ਲਾਲ ਸਾਗਰ ਦੇ ਵਿੱਚ ਯਮਨ ਆਧਾਰਿਤ ਹੂਤੀ ਬਾਗੀਆਂ ਦੁਆਰਾ ਦਾਗੇ ਗਏ 1 ਦਰਜਨ ਤੋਂ ਵੱਧ ਡਰੋਨ ਅਤੇ ਕਈ ਮਿਜ਼ਾਈਲਾਂ ਨੂੰ ਤਬਾਹ ਕਰ ਦਿੱਤਾ। ਪੈਂਟਾਗਨ ਨੇ ਕਿਹਾ ਹੈ ਕਿ 10 ਘੰਟੇ ਦੀ ਮਿਆਦ ਵਿੱਚ 12 ਡਰੋਨ, 3 ਐਂਟੀ-ਸ਼ਿਪ ਬੈਲਿਸਟਿਕ ਮਿਜ਼ਾਈਲਾਂ ਅਤੇ 2 ਜ਼ਮੀਨੀ ਹਮਲਾ ਕਰਨ ਵਾਲੀਆਂ ਮਿਜ਼ਾਈਲਾਂ ਨੂੰ ਤਬਾਹ ਕੀਤਾ ਗਿਆ। ਨਾਲ ਹੀ ਉਹਨਾਂ ਦੱਸਿਆ ਕਿ ਲਾਲ ਸਾਗਰ ਖੇਤਰ ਦੇ ਵਿੱਚ ਜਹਾਜ਼ਾਂ ਨੂੰ ਕੋਈ ਨੁਕਸਾਨ ਨਹੀਂ ਹੋਇਆ ਅਤੇ ਜ਼ਖਮੀ ਹੋਣ ਦੀ ਵੀ ਕੋਈ ਰਿਪੋਰਟ ਨਹੀਂ ਹੈ। ਕੈਲੀਫੋਰਨੀਆ ਦੇ ਵਿੱਚ ਮਹਿੰਗਾਈ ਵਧਣ ਕਰਕੇ ਸਰਕਾਰ ਵੱਲੋਂ ਕਾਮਿਆਂ ਦੀ ਤਨਖਾਹ ਵਿੱਚ ਵਾਧਾ ਕੀਤਾ ਗਿਆ ਹੈ। ਇਹ ਵਾਧਾ 1 ਜਨਵਰੀ 2024 ਤੋਂ ਲਾਗੂ ਹੋਣ ਜਾ ਰਿਹਾ ਹੈ। ਇੱਥੇ ਪਹਿਲਾਂ ਕਾਮਿਆਂ ਦੀ ਘੱਟੋ-ਘੱਟ ਤਨਖਾਹ $15.50 ਪ੍ਰਤੀ ਘੰਟਾ ਸੀ, ਜੋ ਕਿ ਵਧਾ ਕੇ $16 ਪ੍ਰਤੀ ਘੰਟਾ ਕਰ ਦਿੱਤੀ ਗਈ ਹੈ। ਇਸ ਦੇ ਨਾਲ ਹੀ ਸਿਹਤ ਸੰਭਾਲ ਕਰਮਚਾਰੀਆਂ ਦੀ ਬੇਸ ਪੇ ਵੀ ਵਧੇਗੀ। ਹੈਲਥ ਕੇਅਰ ਵਰਕਰਾਂ ਨੂੰ ਘੱਟੋ-ਘੱਟ $18 ਪ੍ਰਤੀ ਘੰਟਾ ਮਿਲੇਗਾ। ਇਸ ਦੇ ਨਾਲ ਹੀ ਫਾਸਟ ਫੂਡ ਵਰਕਰਾਂ ਦੀ ਘੱਟੋ-ਘੱਟ ਤਨਖਾਹ $20 ਪ੍ਰਤੀ ਘੰਟਾ ਹੋਵੇਗੀ। ਗਵਰਨਰ ਕੈਥੀ ਹੋਚੁਲ ਵੱਲੋਂ ਇਸ ਸੰਬੰਧੀ ਜਾਣਕਾਰੀ ਦਿੱਤੀ ਗਈ ਹੈ। Before we get started, I'd like to highlight a bit of good news for 2024. New Yorkers are getting a pay raise. First of all, the January 1st, the minimum wage will go into effect. It goes to $16 an hour in New York City, Westchester, and Long Island, $15 an hour in upstate, including right here in Albany. And going forward in the future, we'll be indexing the minimum wage for the first time ever to inflation. So families can finally start getting ahead, which is so important to all of us. The Department of Labor is launching a public relations campaign to make sure that people know that if their paycheck does not go up and they're minimum wage earners, they need to report that, because there could be incidences of wage theft where the employers do not ensure that the increase goes into effect. So we want to make sure everyone is aware of that. So ਟੈਕਸਾਸ ਦੇ ਵਿੱਚ ਇੱਕ ਕਾਰ ਦੇ ਵਿੱਚੋਂ 2 ਲਾਸ਼ਾਂ ਮਿਲੀਆਂ ਨੇ, ਜਿਸ ਦੇ ਵਿੱਚੋਂ ਇੱਕ ਔਰਤ ਅਤੇ ਦੂਜੀ ਲਾਸ਼ ਇੱਕ ਲੜਕੇ ਦੀ ਹੈ। ਸਥਾਨਕ ਪੁਲਿਸ ਵੱਲੋਂ ਇਹ ਜਾਣਕਾਰੀ ਦਿੱਤੀ ਗਈ। ਪੁਲਿਸ ਨੇ ਦੱਸਿਆ ਕਿ ਔਰਤ ਗਰਭਵਤੀ ਸੀ ਅਤੇ ਲੜਕੇ ਬਾਰੇ ਪੁਲਿਸ ਨੇ ਹਾਲੇ ਕੋਈ ਪਹਿਚਾਣ ਜਾਰੀ ਨਹੀਂ ਕੀਤੀ। ਪੁਲਿਸ ਮੁਖੀ ਨੇ ਕਿਹਾ ਹੈ ਕਿ ਲਾਸ਼ਾਂ ਦੀ ਅਧਿਕਾਰਤ ਤੌਰ ਉੱਤੇ ਮੈਡੀਕਲ ਜਾਂਚਕਰਤਾ ਦੁਆਰਾ ਪਹਿਚਾਣ ਕੀਤੀ ਜਾਵੇਗੀ। ਪੁਲਿਸ ਦਾ ਕਹਿਣਾ ਹੈ ਕਿ ਮਾਮਲੇ ਨੂੰ ਕਤਲ ਦੇ ਤੌਰ ਉੱਤੇ ਵੇਖਿਆ ਜਾ ਰਿਹਾ ਹੈ। ਅਪਰਾਧ ਦਾ ਦ੍ਰਿਸ਼ ਕਾਫੀ ਹੈਰਾਨ ਕਰਨ ਵਾਲਾ ਹੈ। ਮਾਮਲੇ ਦੀ ਜਾਂਚ ਪੁਲਿਸ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। Quite possibly will change as detectives get further into the investigation. And what we're looking at right now, I think everybody knows the background on this, so I won't go into it. But what we're looking at right now is a very, very perplexing crime scene. And detectives right now are looking at this as a possible murder. But we don't know for sure. So again, because of the complexity, the complex crime scene, we can't say for sure what we have. Questions? How many people were found in the car? 2. There are 2 people in the car. Are they dead? They are deceased. And we believe that it is the missing woman.
and her boyfriend, but we can't confirm that right now officially until the medical examiner takes a look at the bodies and makes that determination as to their identity. So that missing woman was pregnant. Do you have any update on the baby? No, I mean, I can't say for sure. I'm not going to say anything officially about whether the person in the vehicle was pregnant or is pregnant. I can't say that officially, so I'm not going to. We have to wait for the medical examiner to say anything officially. But we do believe that the two individuals are the female who was missing and her boyfriend. Any weapon inside the car? We don't know that yet. We have not been able to move the bodies. Yes, it's the car that was described as the boyfriend's. Did the family call in about the car? Yes, the family did. They were alerted that the car was here, and they phoned it in. And that was around 4 o'clock? I don't know exactly what time it came in. How long they may have been before? We're thinking possibly for 3 or 4 days. So who exactly found the car? I don't know exactly who found it, but the parents were alerted by someone or the family was alerted by someone who came across the vehicle. I believe we became aware of it, but this being originating in Leon Valley, that's why it came out from there, the alert, clear alert. No, if there's any information that Leon Valley has, our detectives will work with Leon Valley on that. But the case is ਮਿਸੀਸਾਗਾ ਦੇ ਵਿੱਚ ਮੰਤਰੀ ਕਮਲ ਖਹਿਰਾ ਦੇ ਵੱਲੋਂ ਏਜ ਵੈਲ ਐਟ ਹੋਮ ਪਹਿਲ ਕਦਮੀ ਦੇ ਤਹਿਤ ਪ੍ਰੋਜੈਕਟ ਪਾਇਲਟ ਲਈ ਫੰਡਿੰਗ ਦਾ ਐਲਾਨ ਕੀਤਾ ਗਿਆ। ਇਹ ਪ੍ਰੋਜੈਕਟ ਕੈਨੇਡਾ ਸਰਕਾਰ ਦੀ ਵਿਆਪਕ ਏਜ ਵੈਲ ਐਟ ਹੋਮ ਪਹਿਲ ਕਦਮੀ ਦਾ ਹਿੱਸਾ ਹੈ। ਇਹਨਾਂ ਪਾਇਲਟ ਪ੍ਰੋਜੈਕਟਾਂ ਦਾ ਮੁੱਖ ਉਦੇਸ਼ ਬਜ਼ੁਰਗਾਂ ਨੂੰ ਜ਼ਰੂਰੀ ਸਹਾਇਤਾ ਪ੍ਰਦਾਨ ਕਰਨ ਲਈ ਵਲੰਟੀਅਰਾਂ ਨੂੰ ਲਾਮਬੰਦ ਕਰਨਾ ਹੈ ਜੋ ਆਪਣੀ ਆਜ਼ਾਦੀ ਨੂੰ ਕਾਇਮ ਰੱਖਣ ਦੇ ਵਿੱਚ ਚੁਣੌਤੀਆਂ ਦਾ ਸਾਹਮਣਾ ਕਰ ਰਹੇ ਨੇ। ਕਮਲ ਖਹਿਰਾ ਨੇ ਦੱਸਿਆ ਹੈ ਕਿ ਇਸ ਫੰਡਿੰਗ ਰਾਹੀਂ ਸੰਸਥਾਵਾਂ ਵਿੱਚ ਮੌਜੂਦ ਬਜ਼ੁਰਗਾਂ ਨੂੰ ਕੱਪੜੇ, ਭੋਜਨ ਅਤੇ ਲੋੜਵੰਦਾਂ ਨੂੰ ਚੀਜ਼ਾਂ ਵੀ ਮੁਹੱਈਆ ਕਰਵਾਈਆਂ ਜਾਣਗੀਆਂ। Kamal Khera, Member of Parliament, Brampton West, the Canada the Minister of Diversity, Inclusion and Persons with Disabilities. ਤੇ ਅਸੀਂ ਸਾਰੇ ਮੈਂਬਰਸ ਆਫ ਪਾਰਲੀਮੈਂਟ ਬ੍ਰੈਂਪਟਨ ਅਤੇ ਮਿਸੀਸਾਗਾ ਦੇ ਸਾਰੇ ਇੱਥੇ ਇਕੱਠੇ ਹੋਏ ਹੈਗੇ ਆ ਐਟ ਸੇਵਾ ਫੂਡ ਬੈਂਕ। ਆਪਾਂ ਸਾਰੇ ਜਾਣਦੇ ਹੈਗੇ ਆ ਆਪਣੇ ਸੀਨੀਅਰਸ ਲਈ ਸਭ ਤੋਂ ਜ਼ਰੂਰੀ ਚੀਜ਼ ਕੀ ਹੈਗੀ ਆ ਕਿ ਉਹ ਆਪਣੇ ਘਰੇ ਰਹਿਣਾ ਚਾਹੁੰਦੇ ਹੈਗੇ ਆ ਫॉर as long as they wish। ਤੇ ਇਸੇ ਕਰਕੇ ਸਾਡੀ ਸਰਕਾਰ ਨੇ ਇੱਕ ਪ੍ਰੋਗਰਾਮ ਲਾਂਚ ਕੀਤਾ ਹੈਗਾ ਆ $90 million ਦਾ, ਜਿਹਦਾ ਕੀ ਹੈਗਾ ਆ ਏਜ ਵੈਲ ਐਟ ਹੋਮ ਇਨੀਸ਼ੀਏਟਿਵ, ਜਿਹੜਾ ਕਿ ਇਨਕਰੇਜ ਕਰਦਾ ਹੈਗਾ ਆ ਚੀਜ਼ਾਂ ਹੋ ਜਿਹੇ ਪ੍ਰੋਗਰਾਮਸ ਤੇ ਪਾਲਿਸੀਜ਼ ਉਹ ਲੈ ਕੇ ਆਉਂਦੇ ਹੈਗੇ ਆ ਜਿਹਦੇ ਨਾਲ ਆਪਣੇ ਸੀਨੀਅਰਸ ਆਪਣੇ ਘਰਾਂ 'ਚ ਰਹਿ ਸਕਦੇ ਹੈਗੇ ਆ। ਐਂਡ ਆਮ ਵੈਰੀ ਐਕਸਾਈਟਿਡ ਟੂ ਸੇ ਕਿ ਸੇਵਾ ਫੂਡ ਬੈਂਕ ਨੂੰ ਇਹ ਫੰਡਿੰਗ ਦੇ ਨਾਲ $465,000 ਦੀ ਅਸੀਂ ਇਨਵੈਸਟਮੈਂਟ ਕਰ ਰਹੇ ਹੈਗੇ ਆ, ਗ੍ਰਾਂਟ ਦੇ ਰਹੇ ਹੈਗੇ ਆ, ਜਿਹਦੇ ਨਾਲ ਇਹਨਾਂ ਨੇ ਹੋਰ ਜਿੰਨੇ ਆਪਣੇ ਪੀਲ ਰੀਜਨ ਦੇ ਅੰਦਰ ਸੀਨੀਅਰਸ ਹੈਗੇ ਆ ਉਹਨਾਂ ਨੂੰ ਹੈਲਥੀ ਕੁਕਡ ਮੀਲਸ ਉਹਨਾਂ ਦੇ ਆਪ ਘਰੇ ਸਰਵ ਕਰਨਗੇ। ਐਂਡ ਆਈ ਥਿੰਕ ਦੈਟ ਜਸਟ ਗੋਜ਼ ਟੂ ਸ਼ੋ, ਆਈ ਮੀਨ ਆਪਾਂ ਦੇਖਦੇ ਹੈਗੇ ਆ ਸੇਵਾ ਫੂਡ ਬੈਂਕ ਸਾਡੀ ਕਮਿਊਨਿਟੀ ਦਾ ਕਿੰਨਾ ਵੱਡਾ ਪਿਲਰ ਹੈਗਾ ਆ। ਐਂਡ ਇਹ ਪ੍ਰੋਗਰਾਮ ਦੇ ਨਾਲ ਇਹ ਹੋਰ ਸੀਨੀਅਰਸ ਨੂੰ ਹੋਮ ਕੁਕਡ ਮੀਲ ਮਿਲਣਗੀਆਂ, ਹੋਮ ਸੀਨੀਅਰਸ ਨੂੰ ਹੋਰ ਟਰਾਂਸਪੋਰਟੇਸ਼ਨ ਮਿਲੂਗੀ, ਹੋਰ ਸੀਨੀਅਰਸ ਨੂੰ opportunity ਮਿਲੂਗੀ so they can live in their home longer than they as long as they want. So very happy to be here। ਜੀ ਸਾਡੀ ਸਰਕਾਰ ਦਾ ਹਮੇਸ਼ਾ ਹੀ ਪ੍ਰਾਇੋਰਟੀ ਰਹੀ ਹੈਗੀ ਹੈ ਕਿ ਆਪਣਾ ਬਜ਼ੁਰਗਾਂ ਤੋਂ ਲੈ ਕੇ ਬੱਚਿਆਂ ਤੱਕ, ਆਪਣੇ ਸਟੂਡੈਂਟਸ ਤੋਂ ਲੈ ਕੇ ਬਿਜ਼ਨਸਿਸ ਲਈ ਅਸੀਂ ਕਿਵੇਂ ਸਪੋਰਟ ਕਰਦੇ ਰਹੀਏ। ਐਂਡ ਆਮ ਵੈਰੀ ਹੈਪੀ particularly ਆਪਣੇ ਸੀਨੀਅਰਸ ਦੇ ਲਈ ਸਾਡੀ ਸਰਕਾਰ ਨੇ ਹੁਣੇ ਹੀ ਕੈਨੇਡਾ ਡੈਂਟਲ ਕੇਅਰ ਪਲਾਨ ਲਾਂਚ ਕੀਤਾ ਹੈਗਾ ਆ, ਜਿਹੜਾ ਕਿ 9 ਮਿਲੀਅਨ ਕੈਨੇਡੀਅਨਸ ਨੂੰ ਜਿਹੜੇ ਕਿ ਅਨਇਨਸ਼ੋਰਡ ਹੈਗੇ ਆ, ਜਿਨ੍ਹਾਂ ਦੀ $90,000 ਤੋਂ ਘੱਟ ਇਨਕਮ ਹੈਗੀ ਆ, ਉਹਨਾਂ ਨੂੰ ਹੁਣ ਡੈਂਟਲ ਕੇਅਰ ਫ੍ਰੀ ਮਿਲੂਗਾ। ਆਪਾਂ ਜਾਣਦੇ ਹੈਗੇ ਆ 1 out of every 4 Canadian actually doesn't have access to dental care। ਸੋ ਇਹ ਆਪਣੇ ਬਜ਼ੁਰਗਾਂ ਨਾਲ ਇਹ ਪ੍ਰੋਗਰਾਮ ਸਟਾਰਟ ਹੋ ਰਿਹਾ ਹੈਗਾ। ਜੇ ਤੁਹਾਡੀ ਉਮਰ 87 ਹੈਗੀ ਆ, ਤੁਹਾਨੂੰ ਆਹ ਮਹੀਨੇ ਕੁਛ ਕਰਨ ਦੀ ਲੋੜ ਨਹੀਂ, ਤੁਹਾਨੂੰ ਸਰਵਿਸ ਕੈਨੇਡਾ ਨੇ ਲੈਟਰ ਭੇਜਣਗੇ to make sure that you can actually start receiving these benefits। They is going to continue to roll out in middle of next year in June ਕਿ ਜਿਹੜੇ ਸਾਰੇ ਹੀ seniors ਹੈਗੇ ਉਹ cover ਹੋ ਜਾਣਗੇ। And then end of the year we're going to have it completely rolled out for 9 million Canadians in Canada। This is how we're supporting Canadians। ਨਾਲ ਹੀ ਨਾਲ ਤੁਸੀਂ ਜਾਣਦੇ ਹੈਗੇ ਹੋ ਕਿ ਸਾਡੀ ਸਰਕਾਰ ਚਾਈਲਡ ਕੇਅਰ ਦੇ ਨਾਲ every single
single provinces ਅਤੇ territory ਦੇ ਨਾਲ agreement ਕਰ ਚੁੱਕੀ ਹੈਗੀ ਆ for $10 a day child care. This is going to help. ਸਾਨੂੰ ਪਤਾ ਹੈ ਕਿ more than ਜਿਹੜੀਆਂ ਅੱਧੀਆਂ provinces ਹੈਗੀਆਂ ਨੇ they have already reached the deal by $10 a day child care ਤੇ ਅੱਧੀ ਤੋਂ ਜ਼ਿਆਦਾ ਜਿਹੜੀ ਕਿ ਉਹਨਾਂ ਨੂੰ ਆਪਣੇ ਜਿਹੜੇ expenses ਹੈਗੇ ਆ child care ਦੇ ਘੱਟ ਹੋ ਗਏ ਹੈਗੇ ਆ. So we're going to continue to support Canadians ਤੇ ਨਾਲ ਹੀ ਨਾਲ ਜਿਵੇਂ ਇਹ end of year ਹੈਗਾ ਮੇਰੇ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ and I wish you all very Merry Christmas, a very Happy New Year, Happy Holidays ਤੇ ਆਸ ਕਰਦੇ ਹੈਗੇ ਕਿ ਤੁਹਾਡਾ ਨਵਾਂ ਸਾਲ ਹਮੇਸ਼ਾ ਹੀ ਹੋਰ ਵੀ ਅੱਛਾ ਤੇ ਹੋਰ ਵੀ ਖੁਸ਼ੀਆਂ ਭਰਿਆ। ਸ਼ਫਕਤ ਅਲੀ ਹੈ, ਮੈਂ ਮੈਂਬਰ ਪਾਰਲੀਮੈਂਟ ਬਰੈਂਪਟਨ ਸੈਂਟਰ ਤੋਂ। ਅੱਜ ਅਸੀਂ ਇੱਥੇ ਸੇਵਾ ਫੂਡ ਬੈਂਕ ਆਏ ਹੋਏ ਹਾਂ। ਸੇਵਾ ਫੂਡ ਬੈਂਕ ਦੇ ਨਾਲ ਮੇਰਾ ਰਿਲੇਸ਼ਨ ਬੜਾ ਪੁਰਾਣਾ ਹੈ। ਜਦੋਂ ਸ਼ੁਰੂਆਤ ਹੋਇਆ ਸੀ ਉਦੋਂ ਦਾ ਹੀ ਇਹਨਾਂ ਦੇ ਨਾਲ ਜੁੜੇ ਹੋਏ ਹਾਂ। ਸੇਵਾ ਫੂਡ ਬੈਂਕ ਰੀਅਲ ਸੇਵਾ ਕਰਦੇ ਹੈ ਆਪਣੀ ਕਮਿਊਨਿਟੀ ਦੀ। ਐਂਡ ਅੱਜ ਸਾਡੀ ਮਿਨਿਸਟਰ ਕਮਲ ਖੇੜਾ ਸਾਹਿਬਾ ਨੇ ਇੱਥੇ ਅਨਾਊਂਸਮੈਂਟ ਕੀਤੀ ਹੈ ਫੈਡਰਲ ਗਵਰਨਮੈਂਟ ਵੱਲੋਂ। ਬਰੈਂਪਟਨ ਦੇ ਵਿੱਚ ਸੇਵਾ ਕਿਚਨ ਦੇ ਵੱਲੋਂ ਗਰੀਬ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ। ਪਿਛਲੇ 13 ਸਾਲ ਤੋਂ ਸੇਵਾ ਕਿਚਨ ਦੀ ਟੀਮ ਹਰ ਮੌਸਮ ਅਤੇ ਤੂਫਾਨ ਦੇ ਵਿੱਚ ਕੈਂਪ ਲਾਉਂਦੀ ਹੈ ਅਤੇ ਗਰੀਬ ਲੋਕਾਂ ਨੂੰ ਕੱਪੜੇ ਅਤੇ ਭੋਜਨ ਦਿੰਦੀ ਹੈ। ਸੇਵਾ ਕਿਚਨ ਦੇ ਸੰਸਥਾਪਕ ਜਸਵਿੰਦਰ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਨੇ 13 ਸਾਲ ਪਹਿਲਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸਿੱਖਿਆ ਉੱਤੇ ਚੱਲਦਿਆਂ ਇਸ ਸੰਸਥਾ ਨੂੰ ਸ਼ੁਰੂ ਕੀਤਾ ਸੀ ਅਤੇ ਕੋਵਿਡ ਦੌਰਾਨ ਬਹੁਤ ਸਾਰੇ ਲੋਕਾਂ ਦੀ ਮਦਦ ਵੀ ਕੀਤੀ ਤੇ ਹੁਣ ਵੀ ਉਹਨਾਂ ਦੀ ਟੀਮ ਦੇ ਵੱਲੋਂ ਵੱਖੋ ਵੱਖਰੀਆਂ ਥਾਵਾਂ ਉੱਤੇ ਕੈਂਪ ਲਗਾ ਕੇ ਲੋਕਾਂ ਦੀ ਮਦਦ ਕੀਤੀ ਜਾਂਦੀ ਹੈ। ਸੇਵਾ ਕਿਚਨ ਦੇ ਵਲੰਟੀਅਰ ਅਨੁਸਾਰ ਉਹ ਗਰੀਬ ਲੋਕਾਂ ਦੀ ਮਦਦ ਕਰਨਾ ਆਪਣਾ ਪਹਿਲਾ ਕੰਮ ਸਮਝਦੇ ਹਨ। ਬਿਨਾਂ ਨਾਗਾ ਐਵਰੀ ਸੰਡੇ ਜੇ ਭਾਵੇਂ ਮੀਂਹ ਪੈਂਦਾ ਭਾਵੇਂ ਹਨੇਰੀ ਹੈ ਇਹਨਾਂ ਨੇ ਇੱਥੇ ਕੈਂਪ ਲਾਉਣਾ ਹੀ ਲਾਉਣਾ। ਬਹੁਤ ਵਧੀਆ ਲੱਗਦਾ ਆ ਕੇ ਸੇਵਾ ਕਰਕੇ ਅਤੇ ਪੂਰਾ ਸਵਾਦ ਖਾਣਾ ਅਤੇ ਪੂਰਾ ਫਰੈਸ਼ ਬਣਾ ਕੇ ਸੁਬਹ ਲਿਆਈਦਾ ਅਤੇ ਦੁਪਹਿਰੇ ਪੈਕ ਕਰਕੇ ਫਿਰ ਸ਼ਾਮ ਨੂੰ ਵੰਡੀ ਦਾ। ਸਾਨੂੰ ਤਕਰੀਬਨ ਸੇਵਾ ਕਿਚਨ ਦੀ ਟੀਮ ਨੂੰ ਜੀ 12 ਸਾਲ ਪੂਰੇ ਹੋ ਗਏ ਆ। 13ਵਾਂ ਸਾਲ ਜਿਹੜਾ ਪਿਛਲੇ ਸ਼ੁੱਕਰਵਾਰ ਸ਼ੁਰੂ ਹੋ ਗਿਆ। ਅਸੀਂ ਐਵਰੀ ਸੰਡੇ ਇੱਥੇ ਆਉਂਦੇ ਹਾਂ ਜੀ। ਇਹ ਜਿਹੜੇ ਜ਼ਰੂਰਤਮੰਦ ਲੋਕ ਆ ਜਿਨ੍ਹਾਂ ਨੂੰ ਸਾਡੀਆਂ ਜ਼ਰੂਰਤਾਂ ਹੈਗੀਆਂ, ਕਿਸੇ ਵੀ ਚੀਜ਼ ਦੀ ਜ਼ਰੂਰਤ ਆ, ਦੇ ਨੀਡੀਜ਼ ਆ, ਅਸੀਂ ਇਹਨਾਂ ਦੀਆਂ ਜ਼ਰੂਰਤਾਂ ਪੂਰੀਆਂ ਕਰਦੇ ਹਾਂ। ਸਪੈਸ਼ਲ ਤੌਰ 'ਤੇ ਜਿਹੜਾ ਫੁੱਲ ਮੀਲ ਐਵਰੀ ਸੰਡੇ ਲੈ ਕੇ ਆਈਦਾ ਜੀ। 12 ਵਜੇ ਤੋਂ ਲੈ ਕੇ ਜਿੰਨਾ ਚਿਰ ਸਾਡਾ ਮੀਲ ਜਾਂ ਫਿਰ ਇਹਨਾਂ ਲੋਕਾਂ ਦੀ ਲਾਈਨ ਨਹੀਂ ਖਤਮ ਹੁੰਦੀ ਉਹਨਾਂ ਚਿਰ ਸਾਡੀ ਤਾਂ ਇਹੀ ਪੂਰੀ ਟੀਮ ਵੱਲੋਂ ਬੇਨਤੀ ਆ, ਪਲੀਜ਼ ਕਿੱਥੇ ਵੀ ਤੁਹਾਨੂੰ ਕੋਈ ਵੀ ਜ਼ਰੂਰਤਮੰਦ ਲੋਕ ਦਿੰਦਾ, ਸਾਡੇ ਪਹਿਲੇ ਗੁਰੂ ਨੇ ਗੁਰੂ ਨਾਨਕ ਦੇਵ ਜੀ ਨੇ ਇਹੀ ਸਾਨੂੰ ਸਿਖਾਇਆ ਕਿ ਕੋਈ ਬੰਦਾ ਦੁਨੀਆ 'ਤੇ ਭੁੱਖਾ ਨਾ ਸੌਵੇ। ਉਹਨਾਂ ਦੇ ਲੰਗਰ ਲਾਉਣ ਦੀ ਪਰੰਪਰਾ ਵੀ ਇਹੀ ਸੀਗੀ। ਇਹੀ ਸਾਡੀ ਪਰੰਪਰਾ ਚੱਲਦੀ ਆ ਰਹੀ ਹੈ ਕਿ ਕੋਸ਼ਿਸ਼ ਆ ਕਿਤੇ ਵੀ ਤੁਹਾਨੂੰ ਲੱਗਦਾ ਵੀ ਜ਼ਰੂਰਤਮੰਦ ਲੋਕ ਆ ਜਾਂ ਕਿਤੇ ਹੋਰ ਸੇਵਾ ਦੀ ਲੋੜ ਆ, ਪਲੀਜ਼ ਸਾਨੂੰ ਜ਼ਰੂਰ ਦੱਸਿਆ ਜਾਵੇ। ਅਸੀਂ ਕੋਸ਼ਿਸ਼ ਕਰਾਂਗੇ ਉਹਨਾਂ ਥਾਵਾਂ 'ਤੇ ਪਹੁੰਚਿਆ ਜਾਵੇ। ਅਸੀਂ ਇਹਨਾਂ ਲੋਕਾਂ ਨੂੰ ਛੱਤ ਤਾਂ ਨਹੀਂ ਦੇ ਸਕਦੇ ਪਰ ਰੋਟੀ ਦੇ ਸਕਦੇ ਹਾਂ। ਸਾਡੀ ਇਹ ਕੋਸ਼ਿਸ਼ ਆ ਛੱਤ ਨਾ ਮਿਲੇ ਪਰ ਭੁੱਖੇ ਨਾ ਸੌਣ, ਇਸ ਕਰਕੇ ਕੋਸ਼ਿਸ਼ ਕਰਦੇ ਹਾਂ ਐਵਰੀ ਸੰਡੇ ਆ ਕੇ ਇਹਨਾਂ ਲੋਕਾਂ ਨੂੰ ਮੀਲ ਦਿੱਤਾ ਜਾਵੇ ਜੀ। ਗੁਰਵੀਰ ਸ਼ੀ ਇਜ਼ ਬਿਨ ਆਲਮੋਸਟ 12 years ਵਿਦ ਦ ਸੇਵਾ ਕਿਚਨ। ਦੇਵ ਬਿਨ ਇਨ ਆਲਮੋਸਟ 12 years ਵਿਦ ਦ ਸੇਵਾ ਕਿਚਨ। ਇਹ ਜੀ ਦੋ ਪੁਰਾਣੇ ਵਲੰਟੀਅਰ ਆ ਸਾਡੇ ਜੀ। Everybody, a big thank you to Omni for coming out and supporting us in this event that we're hoping that will get to a lot of people. And if you know anybody that is in need, that needs help, you can reach out to us on Seva Kitchen on Facebook or sevakitchen.ca. ਐਟੋਬਿਗੋ ਵਿੱਚ ਇੱਕ ਗੱਡੀ ਵੱਲੋਂ ਟੱਕਰ ਮਾਰੇ ਜਾਣ ਕਾਰਨ ਇੱਕ ਰਾਹਗੀਰ ਜ਼ਖਮੀ ਹੋ ਗਿਆ। ਉਸ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ। ਗੱਡੀ ਦਾ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ। ਟੋਰਾਂਟੋ ਪੁਲਿਸ ਵੱਲੋਂ ਦਿੱਤੀ ਗਈ ਜਾਣਕਾਰੀ ਦੇ ਅਨੁਸਾਰ ਇਹ ਘਟਨਾ ਗਰੋਵ ਰੋਡ ਉੱਤੇ ਵਾਪਰੀ। ਪੁਲਿਸ ਨੇ ਦੱਸਿਆ ਹੈ ਕਿ ਜ਼ਖਮੀ ਵਿਅਕਤੀ ਨੂੰ ਹਸਪਤਾਲ ਲਿਜਾਇਆ ਗਿਆ ਜਿੱਥੇ ਉਸ ਦੀ ਹਾਲਤ ਖਤਰੇ ਤੋਂ ਬਾਹਰ ਹੈ। ਜਿਸ ਗੱਡੀ ਵੱਲੋਂ ਟੱਕਰ ਮਾਰੀ ਗਈ ਉਹ ਗ੍ਰੇ ਰੰਗ ਦੀ ਮਾਜ਼ਦਾ ਸੈਡਾਨ ਸੀ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। At approximately 9:05 a.m. this morning, in the area of Ronsonvales Avenue on Bowstead Avenue, officers attended to a male who was in his 60s. The male was found to be unconscious and was transported to a local hospital via emergency run. Unfortunately, a short time later, the male had succumbed to his injuries. We believe that the male had interaction with a second male, and at that time, there was some kind of an altercation that we believe happened, which resulted in the male going unconscious. We're asking for the public's help in identifying this male. His description is as follows. He's a male white, 5'10", medium to slim build, riding a standard black mountain bike. Anybody who has any information, any witnesses or dash cam video or porch video, please contact us at 416-808-1100, that's 11 Division, or Crime Stoppers at 416-222-TIPS, in which way you can remain anonymous. There's very little more that I can share with you at this time, as this is an active investigation. We do believe
that at this point it may or may not have been targeted. We're unsure exactly of the circumstances which led to this altercation, but we are asking for help. It is very early in the investigation, but what I will say is that there appears to have been some kind of an altercation, and I'm going to have to leave it at that for now. The CPR was not performed right away. That was a short time later. As I said, the victim was transported to the hospital via emergency run in order to try to save his life. So as far as an altercation goes, that's not something that I can get into right now. I'll just leave it at altercation. Did this individual, the victim, I should say, the man in his 60s, did he have signs of trauma on his body? As again, I said, I'm not going to get into the trauma. I'm not going to get into what kind of altercation it is. It's an investigation that's ongoing. We're still trying to determine exactly what happened. We're not certain ourselves what happened, and we're really asking for the public's help, especially if they have any video or witnesses. At this point, it is an 11 division investigation. We do have homicide investigators who are assisting with the investigation at this point, but it has not been deemed a homicide. At this point, we are considering this a suspicious death until we can get more information and work through all the details. So at this point, as I said, we're still trying to go through, especially video, and we're trying to canvass and try to get as much information as we possibly can in order to put all the details together. So I will not confirm whether or not it's targeted, but I can't say that it wasn't random either. So we're still very early in the investigation, and that's why we're asking for the public's help on this, is try to figure all this out. If the public or anyone has seen a person who's riding a bicycle acting suspiciously, please call 11 Division as soon as possible. ਜਾਂਦਿਆਂ ਦੀ ਇੱਕ ਵਾਰ ਫਿਰ ਤੋਂ ਨਜ਼ਰ ਮਾਰ ਲੈਂਦੇ ਹਾਂ ਹੈਡਲਾਈਨਸ ਉੱਤੇ। ਅਮਰੀਕਾ ਦੇ ਓਹਾਈਓ ਸੂਬੇ ਦੇ ਸ਼ਹਿਰ ਡੇਟਨ ਦੀਆਂ ਸਿੱਖ ਸੰਗਤਾਂ ਨੇ ਸਫ਼ਰ-ਏ-ਸ਼ਹਾਦਤ ਨੂੰ ਯਾਦ ਕਰਦਿਆਂ ਕੀਤੇ ਗੁਰਬਾਣੀ ਦੇ ਜਾਪ, ਨਾਲ ਹੀ ਇਸ ਮੌਕੇ ਸ੍ਰੀ ਅਖੰਡ ਪਾਠ ਸਾਹਿਬ ਦੇ ਵੀ ਪਾਏ ਗਏ ਭੋਗ। ਅਮਰੀਕਾ ਨੇ ਲਾਲ ਸਾਗਰ ਦੇ ਵਿੱਚ ਹੂਤੀ ਬਾਗੀਆਂ ਵੱਲੋਂ ਦਾਗੇ ਗਏ ਡਰੋਨ ਅਤੇ ਮਿਜ਼ਾਈਲਾਂ ਨੂੰ ਕੀਤਾ ਤਬਾਹ, ਪੈਂਟਾਗਨ ਨੇ ਦਿੱਤੀ ਜਾਣਕਾਰੀ। ਕੈਲੀਫੋਰਨੀਆ ਦੇ ਵਿੱਚ ਮਹਿੰਗਾਈ ਵਧਣ ਕਰਕੇ ਸਰਕਾਰ ਵੱਲੋਂ ਕਾਮਿਆਂ ਦੀ ਤਨਖਾਹਾਂ ਵਿੱਚ ਕੀਤਾ ਗਿਆ ਵਾਧਾ, ਗਵਰਨਰ ਕੈਥੀ ਹੋਚੁਲ ਵੱਲੋਂ ਇਸ ਸੰਬੰਧੀ ਦਿੱਤੀ ਗਈ ਹੈ ਜਾਣਕਾਰੀ। ਬਰੈਂਪਟਨ ਦੇ ਵਿੱਚ ਸੇਵਾ ਕਿਚਨ ਦੇ ਵੱਲੋਂ ਗਰੀਬ ਲੋਕਾਂ ਦੀ ਕੀਤੀ ਜਾ ਰਹੀ ਹੈ ਮਦਦ। ਵਲੰਟੀਅਰਾਂ ਦੇ ਵੱਲੋਂ ਗਰੀਬ ਲੋਕਾਂ ਨੂੰ ਕੱਪੜੇ ਅਤੇ ਭੋਜਨ ਦੇ ਕੇ ਨਿਭਾਈ ਜਾ ਰਹੀ ਹੈ ਸੇਵਾ। ਸੋ ਫਿਲਹਾਲ ਦੇ ਲਈ ਨਾਰਥ ਅਮਰੀਕਾ ਨਿਊਜ਼ ਦੇ ਵਿੱਚ ਇੰਨਾ ਹੀ। ਤੁਹਾਨੂੰ ਮੈਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।